सलामकुम। अच्छा यार, जितने ड्राइवर भाई हो ना, अगर तुसी सिंध जा रहे हो, किसी भी जगह ते जा रहे हो ना, ਇਹ ਬੰਦਾ ਅਗਰ ਰੋਡ ਦੇ ਉੱਤੇ ਤੁਹਾਨੂੰ ਖੜਾ ਨਜ਼ਰ ਆ ਗਿਆ ਤੇ ਇਸ ਬੰਦੇ ਦੀ ਬਿਲਕੁਲ ਕੋਈ ਸਪੋਰਟ ਨਹੀਂ ਕਰਨੀ ਔਰ ਇਹਨੂੰ ਬਿਠਾਣਾ ਨਹੀਂ। ਇਹ ਬੰਦਾ ਕੱਚੇ ਵਾਲੇ ਡਾਕੂਆਂ ਦੇ ਨਾਲ ਮਲਵਸ ਹੈਗਾ ਔਰ ਇਹ ਅੱਗੇ ਸਿਰਫ ਗੱਡੀ ਰੁਕਵਾਉਣ ਦੀ ਕੋਸ਼ਿਸ਼ ਕਰਦਾ ਕਿ ਮੈਨੂੰ ਸਪੋਰਟ ਕਰਨਗੇ। ਜਦੋਂ ਤੁਸੀਂ ਗੱਡੀ ਰੋਕੋਗੇ ਤੇ ਥੱਲੋਂ ਜੰਗਲ ਦੇ ਵਿੱਚੋਂ ਟੀਮ ਆ ਜਾਂਦੀ ਹੈ। 10 ਤੋਂ 15 ਗੱਡੀਆਂ ਨਾਲ ਇਹ ਬੰਦਾ ਹਾਦਸੇ ਕਰਵਾ ਚੁੱਕਿਆ। ਇਹ तमाम ड्राइवरों ਨੂੰ ਰਿਕੁਐਸਟ ਹੈ ਕਿ ਭਾਈ ਇਹਦੀ ਸ਼ਕਲ ਵੇਖ ਲਵੋ ਔਰ ਜਿतने ਵੀ ਗਰੁੱਪਾਂ ਸ਼ੇਅਰ ਕਰ ਸਕਦੇ ਹੋ।